ਹਾਂ ਪਤਾ ਕੁਝ ਨਹੀਂ। ਨਹੀਂ ਜਾਂਦਾ ਪਤਾ ਨਹੀਂ ਸੀਗਾ। ਕਿੰਨਾ ਟਾਈਮ ਹੋ ਗਿਆ ਖੁਜਲੀ ਜਾਂਦਾ ਨੂੰ? ਹਾਂ ਟਾਈਮ ਹੋ ਗਿਆ ਘੰਟਾ ਹੋ ਗਿਆ, ਅੱਧੇ ਘੰਟੇ ਉਹ ਇੱਥੋਂ ਉੱਥੇ ਵਗ ਗਿਆ ਸਾਡੇ ਵਾਲਾ ਪਰਲੇ ਪਾਸੇ ਸੀਗਾ ਉਹ ਮੋੜ ਤੋਂ ਫਿਰ ਮੋੜਿਆ ਉਹਦਾ। ਅੱਜ ਬਚੇ 1000 ਰੁਪਏ। ਜ਼ਰੂਰੀ ਫੋਨ ਕੀਤਾ ਸੀਗਾ ਹਾਂ ਮੈਂ ਥੱਲੇ ਆ ਨਾ ਹੁਣ ਪੁੱਛੋ ਜ਼ਰੂਰੀ ਆਣੇ ਪੂਰਾ ਦਿਨੇ ਦੋਨੇ ਜਦੇ ਉੱਤੇ ਜਾਣੀ ਪੂਰਾ ਦਿਨੇ ਦੋਨੇ